ਇਹਨੂੰ ਡਿਫਿਊਜ਼ ਕਰੋ ਵੀ ਦੁਸ਼ਟ ਆਤਮਾ ਜੋ ਸਾਉਂਡ ਦੇ ਲਾਗੇ ਗੰਦੀ ਸ਼ਕਤੀ ਆ ਇਹਨੂੰ ਛੱਡ ਕੇ ਜਾਏ। ਪ੍ਰੇਅਰ ਕਰੋ ਸਭ, 5 ਮਿੰਟ ਫਾਇਰ ਰਿਲੀਜ਼ ਕਰੋ ਇਹਦੇ ਉੱਪਰ। ਵੀ ਅਨਾ ਖਲਾ ਬਸਤਨ ਧਨਾ ਬੋਲੀ ਵੀ ਨਿਕਲਾ ਬਾ ਨਿਬਿੰਧ ਨਾ ਬੋਲੀ ਕਿ ਨਿਕਲਾ ਕੋ ਮਸਨ ਦਾ ਨਵਾ ਸਬੁੰਧ ਨਾ ਬੋਲੀ ਕਿ ਨਿਕਲਾ ਬਲ ਕਿ ਵੀ ਨਿਕਲਾ ਬਸਤਨ ਧਨਾ ਬਾ ਦਮਨ ਨਾ ਨਾ ਬੋਲੀ ਵੀ ਨਿਕਲਾ ਬਸਤਨ ਧਨਾ ਬੋਲੀ ਵੀ ਨਿਕਲਾ ਬਲ ਕਿ ਵੀ ਨਿਬੀ ਨਿਬੀ ਨਿਕਲਾ ਬਸਤਨ ਧਨਾ ਬੋਲੀ ਕਿ ਨੇ ਵੀ ਨਿਕਲਾ ਲਾ ਬਸੁੰਧ ਨਾ ਨਾ ਬੋਲੀ ਵੀ ਨਿਕਲਾ ਬਲ ਬਾ ਰਿੰਦੂ ਰਾਖਾ ਸਖਨ ਨਾ ਨਾ ਮੋਸ ਮੰਦ ਨਿਬੀ ਰਿਕੂ ਰੁਕੋ ਲੋ ਕਾ ਸਬਲ ਗੁਲੀ ਵੀ ਨਿਕਲਾ ਬਲ ਕਿ ਵੀ ਨਿਕਲਾ ਬਾ ਇਨੂ ਬੁਨੇ ਕਾ ਨਿਕਲਾ ਬਾ ਮਸ਼ bini bini ka balike bo bini kala basun dhana bale bini ka balaka bini ka baba re bini ka balike bini kala ka bas shata kata hata na kala bisu kala basun na balake bini kala basun dhana ba rikulu basu kala bushun dhana bale bini ka balike bini kala basun dhana ba sho bihilo ribu da basan dhana bala ba shuk shubara In the name of Jesus, in the name of Jesus, पवित्र आत्मा ਤੁਹਾਡੇ ਸਾਮਰਥੀ ਨਾਚ ਜੋ ਸ਼ੈਤਾਨ ਨੇ ਬੁੱਧੀ ਨੂੰ ਪਕੜਿਆ ਸੀ ਮੱਤੀ 18:18 ਦੇ ਬਾਜੇ ਦੁਸ਼ਟ ਆਤਮਾ ਮੱਤੀ 18:18 ਦੇ ਬਾਜਾ ਪਵਿੱਤਰ ਆਤਮਾ ਤੁਹਾਡੇ ਐਂਜਲ ਸੌਣ ਇਸੇ ਵਕਤ ਤੁਹਾਡੇ ਐਂਜਲ ਇਸ ਗੰਦੀ ਸ਼ਕਤੀ ਨੂੰ ਅੱਗ ਦੇ ਸੰਗਲ ਪਾਉਣੇ ਸੇ ਵਕਤ ਮੱਤੀ 18 ਦੀ ਟਰੇ ਪਵਿੱਤਰ ਆਤਮਾ ਸੰਤ ਮਿਕਲ ਜੀ ਆਰਿਓ ਪਰਮੇਸ਼ਵਰ ਦੇ ਸਾਮਰਥੀ ਨਾਮ ਚ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਆਰਿਓ ਅੱਗ ਦੇ ਸੰਗਲ ਪਾ ਕੇ ਵਿਰੋਧੀ ਨੂੰ ਲੈ ਜਾਓ ਇਹ ਜਗ੍ਹਾ ਤੋਂ ਜੋ ਸਾਉਂਡ ਨੂੰ ਬਾਰ ਬਾਰ ਖਰਾਬ ਕਰ ਰਿਹਾ ਬਾਰ ਬਾਰ ਪ੍ਰੋਬਲਮ ਆ ਰਹੀ ਹੈ ਵਾਇਰ ਦੇ ਵਿੱਚ ਇਸੇ ਵਕਤ ਪ੍ਰਭੂ ਸ਼ੈਤਾਨ ਸ਼ਰਮਿੰਦਾ ਜੇ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਅੰਧਕਾਰ ਦੀਆਂ ਸ਼ਕਤੀਆਂ ਇਸੇ ਵਕਤ ਖਤਮ ਹੋ ਜਾਣ ਪ੍ਰਭੂ ਦੇ ਨਾਮ ਤੁਹਾਡੀ ਫਾਇਰ ਰਿਲੀਜ਼ ਹੋਵੇ ਇਸੇ ਵਕਤ ਪ੍ਰਭੂ ਤੁਹਾਡੀ ਫਾਇਰ ਰਿਲੀਜ਼ ਹੋਵੇ ਓਪਰੇਟਰ ਨੂੰ ਪ੍ਰਭੂ ਤੁਹਾਡੇ ਹੱਥ ਦੇ ਲੈ ਇਸ ਬੱਚੇ ਨੂੰ ਪ੍ਰਭੂ ਜੋ ਵੀ ਦੁਸ਼ਟ ਆਤਮਾ ਨੇ ਦਿਮਾਗ ਦੇ ਉੱਤੇ ਕਬਜ਼ਾ ਕੀਤਾ ਇਸ ਵਕਤ ਬੰਧਨ ਟੁੱਟ ਜੇ ਤੁਹਾਡੇ ਨਾਮ ਦੇ ਵਿੱਚ ਇਹਦੇ ਦਿਲ ਔਰ ਦਿਮਾਗ ਦੇ ਵਿੱਚ ਸਭ ਕੁਝ ਆਉਣਾ ਸ਼ੁਰੂ ਹੋਏ ਪਿਤਾ ਸੱਪ ਦੀ ਹਾਰ ਹੋਵੇ ਇਸੇ ਵਕਤ ਪ੍ਰਭੂ ਸੱਪ ਦੀ ਹਾਰ ਹੋਵੇ ਇਸੇ ਵਕਤ ਪ੍ਰਭੂ ਤੁਹਾਡੇ ਨਾਮ ਦੇ ਵਿੱਚ ਤੁਹਾਡੇ ਐਂਜਲ ਸੌਣ ਔਰ ਇਹ ਗੰਦੀਆਂ ਸ਼ਕਤੀਆਂ ਸੱਪ ਨੂੰ ਬੰਨ ਕੇ ਲੈ ਜਾਣ ਅੱਗ ਦੇ ਵਿੱਚ ਫਾਇਰ ਦੇ ਨਾਲ ਡੰਡਿਆਂ ਦੇ ਨਾਲ ਕੁੱਟਣ ਨੂੰ ਇਸੇ ਵਕਤ ਪ੍ਰਭੂ ਦੇ ਨਾਮ ਚ ਇਨ ਦਾ ਨੇਮ ਆਫ ਜੀਸਸ ਕੱਟੇ ਸਿਰ ਵਾਲੇ ਨੂੰ ਇਸੇ ਵਕਤ ਬੰਨ ਕੇ ਲੈ ਜਾਣ ਬਦਰੂਆਂ ਦਾ ਝੁੰਡ ਇਸੇ ਵਕਤ ਚੀਕਾਂ ਮਾਰੇ ਬੋਡੀਆਂ ਚੋਂ ਬਾਹਰ ਨਿਕਲੇ ਔਰ ਗੰਦੀਆਂ ਭਾਵਨਾ ਜਾਣ ਬਾਹਰ ਗੰਦੇ ਵਿਚਾਰ ਗੰਦੀ ਸੋਚ ਬੇਵਿਚਾਰ ਚੋਰੀ ਚੁਗਲੀ ਦੀਆਂ ਦੁਸ਼ਟ ਆਤਮਾਵਾਂ ਬਾਹਰ ਨਿਕਲਣ ਪ੍ਰਭੂ ਯਿਸੂ ਦੇ ਪਵਿੱਤਰ ਨਾਮ ਦੇ ਵਿੱਚ ਜਾਦੂ ਟਾਉਣਾ ਸਭ ਜਾਏ ਪ੍ਰਭੂ ਦੇ ਨਾਮ ਚ ਸਭ ਦੁਸ਼ਟ ਆਤਮੇ ਜ਼ਾਹਰ ਹੋ ਜਾਣੀ ਯਿਸੂ ਮਸੀਹ ਦੇ ਪਵਿੱਤਰ ਨਾਮ ਚ ਇਨ ਦਾ ਨੇਮ ਆਫ ਜੀਸਸ ਪ੍ਰਭੂ ਜਿਨ੍ਹਾਂ ਉੱਪਰ ਤੁਹਾਡੀ ਸਜਾ ਵਾ ਮੇਰੇ ਪਿਤਾ ਉਹਨਾਂ ਨੂੰ ਆਪਣੇ ਹੱਥ ਵਿੱਚ ਲਓ ਪਰਮਾਤਮਾ ਨੂੰ ਦੇਖ ਰਿਹਾ ਮੇਰੇ ਹੋਲੀ ਸਪਿਰਿਟ ਪਿਤਾ ਗਰਦਨ ਦੀ ਦਰਦ ਤੋਂ ਛੁਟਕਾਰਾ ਮੇਰੇ ਪਿਤਾ ਬਲਕਾਰ ਸਿੰਘ ਨੂੰ ਪ੍ਰਭੂ ਤੁਸੀਂ ਦਿੱਤਾ ਮੇਰੇ ਪਿਤਾ ਐਡਿਕਸ਼ਨ ਨਸ਼ਾ ਨਸ਼ੇ ਦਾ ਵਪਾਰ ਕਰਨ ਵਾਲੇ ਲੋਕ ਬਦਲ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ ਬਦਲ ਜਾਣ ਪਰਮੇਸ਼ਵਰ ਦੇ ਨਾਮ ਦੇ ਵਿੱਚ ਬਦਲ ਜਾਣ ਪਰਮੇਸ਼ਵਰ ਦੇ ਨਾਮ ਦੇ ਵਿੱਚ ਬਦਲ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ ਬਦਲ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ ਡੈਥ ਕਰਨ ਵਾਲੀਆਂ ਦੁਸ਼ਟ ਆਤਮਾਵਾਂ ਇਸੇ ਵਕਤ ਬੋਡੀਆਂ ਨੂੰ ਛੱਡਣ ਦੁਬਾਰਾ ਵਾਪਸ ਆਉਣ ਡੈਥ ਕਰਨ ਵਾਲੀਆਂ ਦੁਸ਼ਟ ਆਤਮਾਵਾਂ ਇਸੇ ਵਕਤ ਜਾਣ ਪਰਮੇਸ਼ਵਰ ਦੇ ਨਾਮ ਦੇ ਵਿੱਚ ਜੋੜਾਂ ਦੀਆਂ ਦਰਦਾਂ ਕੰਨਾਂ ਦੇ ਰੋਗ ਅੱਖਾਂ ਦੇ ਰੋਗ ਬੀਪੀ ਦੇ ਰੋਗ ਸ਼ੂਗਰ ਦੇ ਰੋਗ ਕਿਡਨੀ ਦੇ ਰੋਗ ਲੀਵਰ ਦੇ ਰੋਗ
ਪਾਨ ਦਾ ਆਤਮਾ ਇਹਨਾਂ ਦੀ ਬੋਡੀ ਨੂੰ ਛੱਡ ਕੇ ਚਲਾ ਜਾਏ, ਅੰਧੇ ਪਾਨ ਦਾ ਆਤਮਾ ਇਹਨਾਂ ਦੇ ਜੀਵਨ ਨੂੰ ਛੱਡ ਕੇ ਚਲਾ ਜਾਏ। ਧੰਨਵਾਦ ਕਰ ਯਿਸੂ ਕੇ ਨਾਮੇ, ਆਮੀਨ ਆਮੀਨ ਆਮੀਨ। ਤਾਰੀਫ ਕਰੋ ਸਾਰੇ ਜ਼ੋਰ ਦੀ, ਹਾਲੇਲੂਯਾ ਆਮੀਨ। ਸਭ ਆਰਾਮ ਨਾਲ ਬੈਠ ਜਾਓ, ਕਿਸੇ ਨੇ ਇੱਕ ਦੂਜੇ ਆਰਾਮ ਨਾਲ ਬੈਠ ਜਾਓ, ਜਿੱਥੇ ਜਿੱਥੇ ਤੁਹਾਨੂੰ ਕੁਰਸੀਆਂ ਮਿਲਦੀਆਂ ਬੈਠ ਜਾਓ, ਬੈਠੋ ਬੈਠੋ। ਹਾਲੇਲੂਯਾ। ਸਭ ਨੇ ਬਾਈਬਲ ਦੇ ਵਿੱਚ ਰਹਿਣਾ, ਕਿਉਂਕਿ ਪ੍ਰਭੂ ਦਾ ਵਚਨ ਸੁਣਨਾ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਉਸ ਤੋਂ ਬਾਅਦ ਲਾਸਟ 'ਚ ਆਪਾਂ ਫਾਇਰ ਪ੍ਰੇਅਰ ਕਰਾਂਗੇ, ਗਵਾਹੀਆਂ ਵੀ ਸੁਣਾਂਗੇ, ਔਰ ਪ੍ਰਭੂ ਵੱਡੇ ਬੰਧਨਾਂ ਨੂੰ ਤੋੜੇਗਾ। ਸਭ ਤੋਂ ਪਹਿਲਾਂ ਵੇਖੋ, ਜਿਹਨੇ ਲੋਕ ਬਾਈਬਲ ਨਹੀਂ ਲੈ ਕੇ ਆਉਂਦੇ ਉਹਨਾਂ ਦੇ ਵਾਸਤੇ ਇੱਕ ਹੀ ਆਵਾਜ਼ ਹੈ ਕਿ ਆਪਣੇ ਘਰ 'ਚੋਂ ਬਾਈਬਲ ਡਾਇਰੀ ਪੈੱਨ ਤੁਹਾਡੇ ਹੱਥ 'ਚ ਹੋਣਾ ਚਾਹੀਦਾ। ਕਿੰਨੇ ਲੋਕ ਲੈ ਕੇ ਆਏ, ਕਿੰਨੇ ਲੋਕ ਨਹੀਂ ਲੈ ਕੇ? ਜਿਹੜੇ ਲੈ ਕੇ ਆਏ ਪਹਿਲਾਂ ਉਹ ਹੱਥ ਖੜੇ ਕਰੋ, ਹੱਥ ਹੀ ਦਿਖਾਓ ਮੈਨੂੰ, ਉੱਪਰ ਹਿਲਾਓ ਹੱਥਾਂ ਨੂੰ, ਮੈਨੂੰ ਪਤਾ ਲੱਗੇ। ਠੀਕ ਆ, ਤੁਸੀਂ ਨੀਚੇ ਕਰੋ। ਜਿਹੜੇ ਨਹੀਂ ਲੈ ਕੇ ਹੁਣ ਉਹ ਹੱਥ ਖੜੇ ਕਰੋ, ਜਿਹਨਾਂ ਦੇ ਕੋਲ ਨਹੀਂ ਆ ਉਹ ਆਪਣੇ ਹੱਥ ਹੀ ਦਿਖਾਓ। ਸਾਰੀ ਦਿਖਾਓ ਦਿਖਾਓ, ਇਹ ਭੈਣਾਂ ਵਿੱਚੋਂ ਜਿਹੜੇ ਬਾਈਬਲ ਨਹੀਂ ਲੈ ਕੇ ਆਉਂਦੇ। ਬਾਈਬਲ ਦੇ ਵਿੱਚ ਲਿਖਿਆ ਆਤਮਾ ਦੀ ਤਲਵਾਰ ਆ ਜਿਹੜੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਫਿਰ ਤੁਸੀਂ ਅੱਜ ਤੁਸੀਂ ਬੋਲਦੇ ਕਿ ਸਾਨੂੰ ਪ੍ਰਭੂ ਬੜੀਆਂ ਬੜੀਆਂ ਵੱਡੀਆਂ ਆਸ਼ੀਸ਼ਾਂ ਦੇ, ਸਾਨੂੰ ਸਾਨੂੰ ਸਭ ਤੋਂ ਵੱਧ ਦੇ। ਪ੍ਰਭੂ ਕਹਿ ਕੇ ਦੇਵਾਂਗਾ ਮੈਂ ਜੇ ਤੇ ਮੇਰੇ ਵਚਨ ਨੂੰ ਪੜੇਗਾ, ਤੇ ਹਰ ਪਲਾਨ ਜਿਹੜਾ ਬਾਈਬਲ 'ਚ ਆ ਤੁਹਾਡੀ, ਕਈ ਵਾਰ ਬੋਲਦਾ ਕਿ ਤੁਹਾਡੇ ਸਿਰ ਦੇ ਵਾਲਾਂ ਤੋਂ ਲੈ ਕੇ ਤੇ ਤੁਹਾਡੇ ਪੈਰਾਂ ਦੇ ਨਹੁੰ ਤੱਕ ਇੱਕ ਇੱਕ ਚੀਜ਼ ਜਿਹੜੀ ਬਾਈਬਲ ਦੇ ਵਿੱਚ ਲਿਖੀ ਆ, ਪਰ ਤੁਹਾਨੂੰ ਪਤਾ ਨਹੀਂ ਲਿਖੀ ਕਿੱਥੇ ਆ। ਕਿੰਨੇ ਲੋਕ ਅੱਜ ਪ੍ਰੇਅਰ ਕਰਦੇ, ਅੱਧਾ ਘੰਟਾ ਲਾਉਂਦੇ ਹੋ, ਪਤਾ ਨਹੀਂ ਕੀ ਪ੍ਰੇਅਰ ਕਰਦੇ, ਬਾਅਦ ਉੱਠ ਕੇ ਤੁਹਾਨੂੰ ਉੱਤਰ ਨਹੀਂ ਆਇਆ, ਕਿਉਂਕਿ ਉੱਤਰ ਵਾਲੀ ਪ੍ਰੇਅਰ ਹੀ ਨਹੀਂ ਹੈਗੀ। ਸ਼ਨੀਵਾਰ ਕਿੰਨੇ ਲੋਕ ਰਾਤ 12 ਤੋਂ 2 ਜਾਂ 3-5 ਵਜੇ ਤੱਕ ਕਿੰਨੇ ਲੋਕ ਪ੍ਰੇਅਰ ਕਰਦੇ ਆ? ਸ਼ਨੀਵਾਰ ਇੱਕੋ ਹੱਥ ਖੜਾ ਆ, ਦੋ ਹੱਥ ਉੱਚੇ ਕਰੋ, ਹੱਥ ਉੱਚੇ, 1, 2, 3, 4 5 ਭਾਈ ਆ। ਭੈਣਾਂ ਕਿੰਨੀਆਂ ਵਾ? 1 ਭੈਣ ਆ, 2 ਭੈਣਾਂ ਵਾ, ਹੋਰ ਕੋਈ? ਹੋਰ ਕੋਈ ਨਹੀਂ। ਵੇਖੋ ਮੇਰੇ ਜੀ ਸਾਥੀਓ, ਤੁਸੀਂ ਹਰ ਵਾਰ ਸੁਣਦੇ, ਹਰ ਵਾਰ ਸੁਣਦੇ, 1 ਭੈਣ ਹੋ ਰਿਹਾ ਬੱਚੇ, ਤੁਸੀਂ ਸੁਣ ਕੇ ਅਸਰ ਨਹੀਂ ਕਰੋਗੇ, ਕਿਸ ਤਰ੍ਹਾਂ ਠੀਕ ਹੋਵੋਗੇ? ਕਿੱਡੀਆਂ ਕਿੱਡੀਆਂ ਵੱਡੀਆਂ ਪ੍ਰੋਬਲਮਾਂ ਦਾ ਲੋਕ ਸਾਹਮਣਾ ਕਰ ਰਹੇ, ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਨਹੀਂ ਆ, ਸੈੱਲ ਘਟ ਗਏ, ਡੇਂਗੂ ਹੋ ਗਿਆ, ਫਲਾਣ ਹੋ ਗਿਆ, ਢਿੰਗ ਹੋ ਗਿਆ, ਪੇਟ ਖਰਾਬ ਹੋ ਗਿਆ, ਲੀਵਰ ਖਰਾਬ ਹੋ ਗਿਆ, ਕਿਡਨੀ ਖਰਾਬ ਹੋ ਗਈ, ਕਿਉਂ ਹੁੰਦੀ ਆ? ਕਾਰਨ ਕੀ ਹੈ? ਬਾਈਬਲ ਦੇ ਵਿੱਚ ਲਿਖਿਆ ਜਦੋਂ ਜ਼ਬੂਰ, ਜਦੋਂ ਤੁਸੀਂ ਪੜੋਗੇ ਔਰ ਵਿਵਸਥਾ ਸਾਰ ਉਸਦਾ 28 ਦੇ ਆਏ, ਉੱਥੇ ਕੀ ਲਿਖਿਆ ਕਿ ਪ੍ਰਭੂ ਨੂੰ ਮੰਨਣ ਦੀਆਂ ਬਰਕਤਾਂ ਤੇ ਬੇਮੁੱਖ ਹੁੰਦੇ ਕੀ ਆ? ਬੇਮੁੱਖ ਹੁੰਦੇ ਕੀ ਆ? ਤੇ ਜੇ ਪਾਸਟਰ ਵਿਚਾਰਾ ਕਹਿੰਦਾ, ਕਹਿੰਦੇ ਲੈ ਪਾਸਟਰ ਹੁਣ ਸਾਨੂੰ ਸ਼ਰਾਫ ਦੇਣਾ ਕੀ ਕਰ ਦਿੱਤਾ ਜੀ? ਪ੍ਰਭੂ ਪ੍ਰਭੂ ਦਾ ਦਾਸ ਕਿਸੇ ਨੂੰ ਸ਼ਰਾਫ ਨਹੀਂ ਦਿੰਦਾ। ਬਾਈਬਲ ਦੇ ਵਿੱਚ ਲਿਖਿਆ ਜਦੋਂ ਤੁਸੀਂ ਪੜ੍ਹਦੇ ਜੀ ਜੈਕਬ ਦੀ ਪੱਤਰੀ, ਜਕੂਬ ਦੀ, ਉੱਥੇ ਲਿਖਿਆ ਕਿ ਜਦ ਕਾਮਨਾ ਗਰਭਵਤੀ ਹੁੰਦੀ ਤੇ ਪਾਪ ਨੂੰ ਕੀ ਕਰਦੀ ਹੈ? ਜਦੋਂ ਕਾਮਨਾ ਗਰਭਵਤੀ ਹੁੰਦੀ ਹੈ, ਜਦੋਂ ਕੋਈ ਵੀ ਸਾਡੇ ਅੰਦਰ ਭਾਵਨਾ ਚੋਰੀ ਦੀ, ਸਮੋਕਿੰਗ ਦੀ, ਨਸ਼ੇ ਦੀ ਜਾਂ ਕਿਸੇ ਵੀ ਕੰਮ ਦੀ, ਤਾਂ ਸਮਝ ਲਓ ਕਿ ਪਾਪ ਨੇ ਜਨਮ ਦੇ ਤਾ, ਹੁਣ ਕੋਈ ਨਾ ਕੋਈ ਪੱਕਾ ਫਲ ਸਾਨੂੰ ਮਿਲੇਗਾ, ਉੱਪਰ ਤੋਂ ਮਿਲੇਗਾ ਨਾਮ। ਕਿੰਨੇ ਲੋਕ ਸੁਣਦੇ ਨੇ? ਨਾਮ ਕਦੋਂ ਮਿਲਦਾ? ਜਦੋਂ ਸਾਡੇ ਅੰਦਰ ਕੋਈ ਸ਼ਰਾਰਤ ਸ਼ੁਰੂ ਹੁੰਦੀ ਹੈ ਕਿ ਹੁਣ ਕੁਛ ਕਰਨਾ ਵਾ। ਤੇ ਬਾਈਬਲ ਦੇ ਵਿੱਚ ਲਿਖਿਆ ਜੇ ਤੁਸੀਂ ਕਹਾਵਤ ਪੜੋਗੇ, ਉੱਥੇ ਲਿਖਿਆ ਦੁਸ਼ਟ ਜਿਹੜਾ ਮੂਰਖ ਆ ਨਾ, ਉਹ ਗਿਆਨ ਨਾ ਹੋਣ ਕਰਕੇ ਮਰ ਰਿਹਾ ਵਾ। ਕਿੰਨੇ ਲੋਕ ਸੁਣਦੇ ਨੇ? ਜਿਹੜਾ ਮੂਰਖ ਆ ਉਹ ਗਿਆਨ ਨਹੀਂ ਹੈਗਾ ਤਾਂ ਮਰ ਰਿਹਾ ਵਾ। ਹੋਸ਼ਿਆ 4:6-16-15 ਤੋਂ ਲੈ ਕੇ 19 ਤੱਕ ਮੈਂ ਵਾਰ ਵਾਰ ਇੱਕ ਐਤ ਹਰ ਵਾਰ ਪੜ੍ਹਾਈ ਆ ਕਿ ਪ੍ਰਭੂ ਜੀ ਕਹਿੰਦੇ ਕਿ ਮੇਰਾ ਗਿਆਨ ਨਾ ਹੋਣ ਕਰਕੇ ਲੋਕ ਬੰਦਵਾਈਆਂ ਵਿੱਚ ਨੇ, ਲੋਕ ਮਰ ਰਹੇ ਨੇ। ਕਿਉਂ? ਕਿਉਂਕਿ ਬਾਈਬਲ ਹੀ ਨਹੀਂ ਹੈਗੀ। 12:2 ਦੀ ਪ੍ਰੇਅਰ ਵੀ ਨਹੀਂ ਹੈਗੀ। ਚਰਚ ਜਾਂਦੇ, ਹਾਂਜੀ ਜਾਂਦੇ, ਸਿਰ ਭਾਰਾ, ਹਾਂ ਰਹਿੰਦਾ ਭਾਰਾ, ਕੰਮ ਬੰਦ, ਹਾਂ ਹਾਂ ਬੰਦ, ਆਹ ਘਰ, ਹਾਂ ਇਹ ਵੀ ਘਰ ਹੈ। ਕਿਉਂ? ਇਹਦਾ ਕਾਰਨ ਕੀ ਆ? ਸ਼ੈਤਾਨ ਕਦੀ ਵੀ ਸਾਨੂੰ ਉਸ ਚਰਚ ਵਿੱਚ ਨਹੀਂ ਜਾਂਦੇਗਾ ਜਿੱਥੇ ਉਹਦੀਆਂ ਸਾਰੀਆਂ ਕਮੀਆਂ ਫੜੀਆਂ ਜਾਣੀਆਂ। ਕਿੰਨੇ ਲੋਕ ਸੁਣਦੇ ਨੇ? ਇੱਥੇ ਨਹੀਂ ਆਉਂਦੇਗਾ, ਕਦੀ ਨਹੀਂ ਆਉਂਦੇ, ਕਿ ਰਹਿੰਦੇ ਲੈਣ ਦੇ, ਉੱਥੇ ਕੀ ਲੈਣ ਲੈਣਾ? ਚਰਚ ਤੇਰੇ ਘਰ ਦੇ ਲਾਗੇ ਵੀ ਹੈਗਾ, ਚਰਚ ਹੀ ਜਾਣਾ, ਉੱਥੇ ਚੱਲ ਜਾ। ਉਹਨੇ ਕਹਿਣਾ ਚਰਚ ਹੀ ਜਾਣਾ, ਉੱਥੇ ਚੱਲ ਜਾ। ਅਸੀਂ 35 ਸਾਲ ਦੇ ਵਿੱਚ ਡੈਡੀ ਵੱਡੇ ਸੰਤਾਂ ਨੇ ਮੀਟਿੰਗ ਸ਼ੁਰੂ ਜੋ ਕੀਤੀ, ਅਸੀਂ ਕਦੀ 12:2 ਦੀ ਪ੍ਰੇਰ ਨਹੀਂ ਸੁਣੀ, ਸਾਨੂੰ ਖੁਦ ਨਹੀਂ ਪਤਾ। ਪਰ ਜਦੋਂ ਆਪ ਬਾਈਬਲ ਚੁੱਕ ਕੇ ਪੜ੍ਹਨੀ ਸ਼ੁਰੂ ਕੀਤੀ, ਅੱਜ ਕਿੰਨੇ ਪਲਾਨ ਸਾਡੇ ਤੇ ਪ੍ਰਭੂ ਪ੍ਰਗਟ ਕਰਦੇ ਨੇ। ਹੁਣ ਪ੍ਰਭੂ ਦਾ ਦਾਸ ਜਦੋਂ ਅਸੀਂ ਬਾਈਬਲ ਪੜ੍ਹਦੇ ਹਾਂ, ਦਾਊਦ
ਕਹਿੰਦਾ ਪ੍ਰਭੂ ਮੈਂ ਅੱਧੀ ਰਾਤ ਨੂੰ ਉੱਠ ਕੇ ਤੇ ਤੇਰਾ ਧੰਨਵਾਦ ਕੀਆ, ਤੇਰੀ ਉਸਤਤ ਕੀਆ। ਅੱਧੀ ਰਾਤ ਦਾ ਮਤਲਬ, ਅੱਧੀ ਰਾਤ ਕਦੋਂ ਸ਼ੁਰੂ ਹੁੰਦੀ ਆ? 12 ਤੋਂ 2 ਚ। ਅੱਜ ਦੀ ਮੈਂ ਜੋ ਤੁਹਾਨੂੰ ਵਚਨ ਦੇਣ ਜਾ ਰਿਹਾ, ਪਤਰਸ, ਪ੍ਰਭੂ ਦਾ ਦਾਸ ਪਤਰਸ ਜਦੋਂ ਜੇਲ੍ਹ ਦੇ ਵਿੱਚ ਸੀ, ਔਰ ਬਾਈਬਲ ਦੇ ਵਿੱਚ ਲਿਖਿਆ ਕਿ ਪੂਰੀ ਕਲੀਸੀਆ ਉਹਦੇ ਵਾਸਤੇ ਕੀ ਕਰ ਰਹੀ ਸੀ, ਪੂਰੀ ਕਲੀਸੀਆ ਆਪਣੇ ਆਤਮਿਕ ਪਿਤਾ ਦੇ ਵਾਸਤੇ ਕੀ ਕਰ ਰਹੀ ਸੀ, ਆਪਣੇ ਪ੍ਰੇਰਿਤ ਵਾਸਤੇ, ਆਪਣੇ ਆਤਮਿਕ ਗੁਰੂ ਦੇ ਵਾਸਤੇ ਪ੍ਰੇਰ ਕਰ ਰਹੀ। ਪਰ ਪਤਰਸ ਕਿੱਥੇ ਆ? ਪਤਰਸ ਜੇਲ੍ਹ ਦੇ ਵਿੱਚ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੰਨ ਲਓ ਅੱਜ ਤੁਹਾਡੇ 'ਤੇ ਕੋਈ ਮੁਸੀਬਤ ਆਉਂਦੀ ਆ, ਤੁਸੀਂ ਜੇਲ੍ਹ ਦੇ ਵਿੱਚ ਜੇ, ਤੁਹਾਨੂੰ ਫਿਰ ਇਸ ਵਕਤ ਫਾਂਸੀ ਲੱਗਣ ਵਾਲੀ ਆ, ਨੀਂਦ ਆਏਗੀ ਕਦੀ? ਸਾਰੇ ਬੋਲੋ ਨੀਂਦ ਆਏਗੀ। ਬਸ ਜੈਸ ਔਰ ਨੌ ਦੇ ਵਿੱਚ ਰਹਿਣਾ, ਮੈਨੂੰ ਪਤਾ ਲੱਗੇ ਕਿ ਤੁਸੀਂ ਜਾਗ ਰਹੇ ਜੇ, ਅਗਲੇ ਮਹੀਨੇ ਜਾਗਦੇ ਜੇ, ਤੁਹਾਨੂੰ ਪਤਾ ਲੱਗੇ ਤੁਸੀਂ ਜੇਲ੍ਹ ਦੇ ਵਿੱਚ, ਤੁਸੀਂ ਸੈੱਲ ਦੇ ਵਿੱਚ, ਸਵੇਰੇ ਤੁਹਾਨੂੰ ਉਸ ਵਕਤ 6 ਵਜੇ ਫਾਂਸੀ ਲੱਗਣੀ ਆ, ਨੀਂਦ ਆਏਗੀ? ਸਾਰੇ ਬੋਲੋ। ਪਰ ਪਤਰਸ ਕੀ ਕਰ ਰਿਹਾ ਵਾ? ਬਾਈਬਲ 'ਚ ਲਿਖਿਆ ਪਤਰਸ ਆਰਾਮ ਦੇ ਨਾਲ ਕੀ ਕਰ ਰਿਹਾ ਵਾ? ਆਰਾਮ ਦੇ ਨਾਲ। ਬਾਈਬਲ ਦੇ ਵਿੱਚ ਲਿਖਿਆ ਜਿਹੜਾ ਹੈਰੋਦੀਸ ਰਾਜਾ ਸੀ, ਉਹਨੇ ਕੀ ਸੋਚਿਆ ਕਿ ਪਤੀਰੀ ਰੋਟੀ ਦੇ ਤਿਆਰ ਤੋਂ ਬਾਅਦ ਮੈਂ ਪਤਰਸ ਨੂੰ ਕੀ ਕਰ ਦੇਵਾਂਗਾ, ਮਾਰਾਂਗਾ। ਪਰ ਅਜੇ ਨਹੀਂ ਕਰਾਂਗਾ, ਜੇ ਮੈਂ ਕਰਾਂਗਾ ਤਾਂ ਰੌਲਾ ਪੈ ਜਾਏਗਾ। ਅਤੇ ਬਾਈਬਲ ਦੇ ਵਿੱਚ ਲਿਖਿਆ ਪਤਰਸ ਸੌ ਰਿਹਾ। ਮੈਂ ਥੋੜ੍ਹੀ ਲਿਖਤੀ ਵਚਨ 'ਚ ਤੁਹਾਨੂੰ ਥੋੜ੍ਹਾ ਹੈਂਡ ਕਰਾਵਾਂਗਾ, ਕਿਉਂਕਿ ਉਹਦੀ ਲਿਖਤੀ ਵਚਨ ਇਸ ਦਾ 12 ਦੇ ਇਹਦੀ ਫਸਟ ਐਤ ਤੋਂ ਪੜਾਂਗੇ। ਸਭ ਧਿਆਨ ਦੇ ਕੇ ਸੁਣਨਾ। ਵੇਖੋ ਜੇ ਅੱਜ ਤੁਸੀਂ ਸੋਚਣਾ ਵਾ ਕਿ ਸਾਡੇ 'ਤੇ ਮੁਸੀਬਤ ਕਿਉਂ ਆਉਂਦੀ ਆ, ਪਤਰਸ 'ਤੇ ਮੁਸੀਬਤ ਕਿਉਂ ਆਈ, ਪ੍ਰਭੂ ਯਿਸੂ 'ਤੇ ਮੁਸੀਬਤ ਕਿਉਂ ਆਈ, ਬਾਈਬਲ ਦੇ ਵਿੱਚ ਲਿਖਿਆ ਕਿ ਪਰਮੇਸ਼ੁਰ ਨੂੰ ਸਿੱਧਾ ਸਕਰੂਸ 'ਤੇ ਚੜਾਇਆ, ਪਰ ਰੋਮ ਦੇ ਵਿੱਚ ਪਤਰਸ ਨੂੰ ਪੁੱਠਾ ਕਰਕੇ ਸਲੀਬ ਦੇ ਉੱਤੇ ਕੀ ਕੀਤਾ ਈ? ਕਿੰਨੇ ਲੋਕ ਸੁਣਦੇ ਨੇ? ਯੈਸ 'ਤੇ 9 ਦੇ ਵਿੱਚ ਰਹਿਣਾ, ਕਿ ਮੈਨੂੰ ਪਤਾ ਲੱਗਦਾ ਰਿਹਾ ਕਿ ਅਗਲੇ ਮਹੀਨੇ ਸੁਣ ਰਹੇ ਨੇ। ਪਤਰਸ ਨੂੰ ਪੁੱਠਾ ਸਲਿੱਤ ਕੀ ਬੋਲਿਆ ਕਿ ਮੇਰੇ ਪਿਤਾ ਨੂੰ ਸਿੱਧਾ ਚੜਾਇਆ ਪਰ ਮੈਨੂੰ ਉਲਟ ਕੀ ਕਰੋ? ਪਤਰਸ ਦੀਆਂ ਲੱਤਾਂ ਤਾਂ ਨੂੰ ਹੀ ਔਰ ਸਿਰ ਕੀ ਉਲਟ ਉਹਨੂੰ ਪੁੱਠਾ ਸਲੀਬ 'ਤੇ ਚੜਾਇਆ ਸੀ। ਹੁਣ ਆਪਾਂ ਕੀ, ਪਤਰਸ 'ਤੇ ਮੁਸੀਬਤ ਕਿਉਂ ਆਈ? ਅਜੂਬ 'ਤੇ ਮੁਸੀਬਤ ਕਿਉਂ ਆਈ? ਉਹਦਾ ਭਰਾ ਆਰੀ ਨਾਲ ਕਿਉਂ ਵੱਢਿਆ ਗਿਆ? ਤੁਸੀਂ ਨੇਚਾ ਅਤੇ ਸੂਰਬੀਰ ਪੜੋਗੇ ਤੁਹਾਨੂੰ ਪਤਾ ਲੱਗੇਗਾ ਕਿਹੜੇ ਕਿਹੜੇ ਭੈਚਲਾ। ਮੈਂ ਅੱਜ ਤੁਹਾਨੂੰ ਦੱਸਾਂਗਾ ਕਿ ਪ੍ਰਭੂ ਦੇ ਦਾਸਾਂ 'ਤੇ ਕਿਹੜੀਆਂ ਕਿਹੜੀਆਂ ਵੱਡੀਆਂ ਮੁਸੀਬਤਾਂ ਆਈਆਂ ਵਾ। ਆਪਾਂ ਸੋਚਦੇ ਮਸੀਹ ਨਾਲ ਜੁੜੇ ਹਾਂ, ਮੁਸੀਬਤਾਂ ਦਾ ਪੰਗਾ ਪਾ ਲਿਆ, ਉਹ ਤੋਬਾ ਕੀਤੀ, ਟੋਇਆ ਹੀ ਪੁੱਟ ਲਿਆ, ਚੰਗੇ ਹਾਂ, ਜਿੱਥੋਂ ਮਰਜ਼ੀ ਲੰਗਰ ਲੁੰਗਰ ਖਾਈ ਜਾਂਦੇ ਹਾਂ, ਇੱਥੇ ਆਣ ਕੇ ਲੰਗਰ ਵੀ ਬੰਦ ਹੋ ਗਏ ਆ, ਇੱਥੇ ਆ ਵੀ ਬੰਦ ਹੋ ਗਿਆ। ਪਰ ਮੈਂ ਕਹਿ ਰਿਹਾ ਕਿ ਤੁਸੀਂ ਅਲੱਗ ਹੋ ਚੁੱਕੇ ਜੇ, ਮੈਂ ਕਹਿ ਰਿਹਾ ਤੁਸੀਂ ਕੀ ਹੋ ਚੁੱਕੇ ਜੇ, ਤੁਸੀਂ ਉਹ ਲੋਕ ਨਹੀਂ ਜੇ। ਬਾਈਬਲ ਦੇ ਵਿੱਚ ਲਿਖਿਆ ਤੁਸੀਂ ਨਹੀਂ ਮੈਨੂੰ ਚੁਣਿਆ, ਮੈਂ ਤੁਹਾਨੂੰ ਕੀ ਕੀਤਾ ਔਰ ਤੁਹਾਨੂੰ ਕੀ ਕੀਤਾ, ਤੈਰਾਕ ਤੁਸੀਂ ਫਲ ਲੈ ਕੇ ਔਰ ਤੁਹਾਡਾ ਫਲ ਤਾਰੀਫ ਕਰੋ ਸਾਰੇ, ਤੁਹਾਡਾ ਫਲ ਕੈਮਰੇ। ਤੁਸੀਂ ਆਮ ਲੋਕ ਨਹੀਂ ਜੇ, ਤੁਸੀਂ ਪ੍ਰਭੂ ਦੇ ਅਭਿਸ਼ੇਕ ਬੱਚੇ ਜੇ, ਤੁਹਾਡੇ ਨਾਲ ਖੁਦਾ ਦੇ ਵਾਅਦੇ ਨੇ। ਬਾਈਬਲ 'ਚ ਲਿਖਿਆ ਜੋ ਵਾਅਦੇ ਮੈਂ ਅਬਰਾਹਮ ਦੇ ਨਾਲ ਕੀਤੇ ਉਹ ਵਾਅਦੇ ਤੁਹਾਡੇ ਨਾਲ ਕੀ ਆ। ਤਾਰੀਫ ਵਿੱਚ ਬਣੇ ਰਹੋ, ਆਪਣੇ ਹੱਥ ਖੜੇ ਕਰੋ, ਅੱਖਾਂ ਬੰਦ ਕਰੋ, ਰਿਲੀਜ਼ ਕਰੋ ਆਸ਼ੀਸ਼ ਆਪਣੇ ਉੱਪਰ ਕਿ ਪਿਤਾ ਮੈਂ ਰਿਲੀਜ਼ ਕਰਦਾ ਆਸ਼ੀਸ਼ ਜਿਸ ਤਰ੍ਹਾਂ ਅਬਰਾਹਮ ਨੂੰ ਬਲੈਸ ਕੀਤਾ, ਔਰ ਪ੍ਰਭੂ ਮੁਸੀਬਤ ਮੇਰੇ ਜੀਵਨ 'ਚ ਆਉਣੀ ਮੇਰੀ ਬੜੌਤੀ ਆ। ਅੱਜ ਮੈਂ ਵਚਨ ਜੋ ਸੁਣ ਰਿਹਾ ਕਿ ਮੁਸੀਬਤ ਜੇ ਪੀਟਰ ਦੇ ਉੱਪਰ ਆਈ ਆ ਤਾਂ ਪ੍ਰਭੂ ਤੁਹਾਡੇ ਐਂਜਲਸ ਉਹ ਜਗ੍ਹਾ ਤੇ ਜੇਲ੍ਹ ਦੇ ਵਿੱਚ ਗਏ ਜਦ ਸੈੱਲ ਦੇ ਵਿੱਚੋਂ ਤੁਹਾਡੇ ਦਾਸ ਨੂੰ ਕੱਢਿਆ। ਅੱਜ ਮੈਂ ਆਪਣੀ ਬਿਮਾਰੀ ਨੂੰ ਸੈੱਲ ਵਿੱਚੋਂ ਕੱਢ ਰਹੀ ਹਾਂ, ਅੱਜ ਮੈਂ ਉਸ ਬਿਮਾਰੀ ਨੂੰ ਆਪਣੇ ਜੀਵਨ ਦੇ ਵਿੱਚੋਂ ਕੱਢਾਂਗੀ, ਅੱਜ ਉਹ ਮੈਂ ਝਗੜਾ ਆਪਣੇ ਘਰ ਵਿੱਚੋਂ ਕੱਢਾਂਗੀ ਜੋ ਮੇਰੀ ਸੈੱਲ ਦੇ ਵਿੱਚ ਜੋ ਮੇਰੇ ਘਰ ਦੇ ਵਿੱਚ ਆ। ਔਰ ਪਿਤਾ ਜਿਹੜਾ ਐਂਜਲਸ ਤੁਹਾਡੇ ਦਾਸ ਪੀਟਰ ਦੇ ਕੋਲ ਗਿਆ, ਅੱਜ ਉਹ ਐਂਜਲਸ ਮੇਰੀ ਹਿਫਾਜ਼ਤ ਵਾਸਤੇ ਆਏ, ਅੱਜ ਉਹ ਦੁੱਖ ਮੇਰੀ ਕਨਫਿਊਜ਼ਨ ਮੈਨੂੰ ਬਣਾਉਣ ਵਾਸਤੇ ਆ। ਆਪਣੇ ਹੱਥ ਖੜੇ ਰੱਖੋ, ਨੀਚੇ ਨੇ ਹੱਥ ਖੜੇ ਰੱਖੋ, ਆਪਣੇ ਹੱਥ ਖੜੇ ਰੱਖੋ, ਰਿਲੀਜ਼ ਕਰਦੇ ਜਾਓ ਆਸ਼ੀਸ਼ ਨੂੰ ਕਿ ਪਿਤਾ ਮੈਂ ਤੁਹਾਡਾ ਵਚਨ ਸੁਣ ਕੇ ਅੱਜ ਪਾਵਰਫੁਲ ਅਭਿਸ਼ੇਕ ਲੈ ਕੇ ਜਗ੍ਹਾ ਤੋਂ ਜਾ ਰਿਹਾ। ਜਿਹਦੇ ਕੋਲ ਤੁਹਾਡਾ ਵਚਨ ਆ ਉਹਦੇ ਕੋਲ ਤੁਸੀਂ ਰਹਿੰਦੇ ਜੇ। ਮੈਂ ਕੱਲੀ ਹੀਲਿੰਗ ਨਹੀਂ, ਕੱਲੀ ਡਿਲੀਵਰੈਂਸ ਨਹੀਂ, ਕੱਲੀ ਬਲੈਸਿੰਗ ਨਹੀਂ, ਮੈਂ ਪਿਤਾ ਤੁਹਾਡੇ ਵਚਨ ਨਾਲ ਪਿਆਸ, ਮੈਂ ਤੁਹਾਡੇ ਵਚਨ ਦਾ ਪਿਆਸਾ ਵਾਂ, ਮੇਰੇ ਜੀਵਨ 'ਚ ਤੁਹਾਡਾ ਵਚਨ ਆ, ਮੈਂ ਸਿਰਫ ਤੁਹਾਡੇ ਵਚਨ ਨੂੰ ਸੁਣ ਵਾਸਤੇ ਜਗ੍ਹਾ ਤੇ ਪਹੁੰਚਾ। ਮੇਰੇ ਜੀਵਨ 'ਚ ਤੁਹਾਡਾ ਵਚਨ ਆ ਤੇ ਮੈਂ ਹਰ ਸ਼ਕਤੀ ਨਾਲ ਲੜਾਂਗਾ, ਮੇਰੇ ਜੀਵਨ 'ਚ ਤੁਹਾਡਾ ਵਚਨ ਆ, ਮੈਂ ਸਥਿਰ ਰਵਾਂਗਾ। ਪਰਮੇਸ਼ਵਰ ਤੁਹਾਡੇ ਬਾਣੀ ਦੇ ਵਿੱਚ ਲਿਖਿਆ ਤੁਹਾਡਾ ਵਚਨ ਸਾਨੂੰ ਸਿਖਾਉਂਦਾ, ਜਾਂ ਤੁਹਾਡਾ ਵਚਨ ਅਸੀਂ ਪੜ੍ਹਦੇ ਹਾਂ ਯਸ਼ਾਇਆ ਦੇ ਵਿੱਚ। ਔਰ ਪਰਮੇਸ਼ਵਰ ਤੁਹਾਡੇ ਵਚਨ ਦੇ ਵਿੱਚ ਲਿਖਿਆ ਹਰ ਹਥਿਆਰ ਜਿਹੜਾ ਤੇਰੀ ਹਾਨੀ ਲਈ ਬਣਾਇਆ ਜਾਏਗਾ ਉਸਨੂੰ ਮੈਂ ਨਾਕਾਮ ਕਰਾਂਗਾ, ਹਰ ਹਥਿਆਰ ਜਿਹੜਾ ਮੇਰੀ ਹਾਨੀ ਲਈ ਬਣੇਗਾ ਉਸਨੂੰ ਮੈਂ ਨਾਕਾਮ ਕਰਾਂਗਾ। ਸਭ ਆਪਣੇ ਹੱਥ ਖੜੇ ਕਰਕੇ ਰਿਸੀਵ ਕਰਦੇ ਜਾਓ, ਆਪਣੇ ਮਨ ਵਿੱਚ 7 ਵਾਰ ਆਮੀਨ ਬੋਲਦੇ ਜਾਓ ਕਿ ਪਿਤਾ ਇਹ ਆਵਾਜ਼ ਮੇਰੇ ਲਈ ਆ, ਅੱਜ ਦੀ ਆਵਾਜ਼ ਮੇਰੇ ਲਈ ਆ, ਅੱਜ ਦਾ ਵਚਨ ਮੇਰੇ ਲਈ ਆ ਕਿ ਮੈਂ ਮੁਸੀਬਤਾਂ ਚੋਂ ਨਿਕਲਾਂਗਾ ਜਿਸ ਤਰ੍ਹਾਂ ਪੀਟਰ ਨੂੰ ਐਂਜਲਸ ਨੇ ਬਾਹਰ ਕੱਢਿਆ, ਕਿ ਤੁਸੀਂ ਆਪਣੇ ਸਵਰਗ ਦੂਤ ਨੂੰ ਭੇਜਿਆ
और वड्डा बंधन तोड़िया। आज प्रभु जी मैं सुरक्षा दा वादा, मुक्ति दा वादा और डर दा वादा अपने जीवन च रिसीव करदा। दया दा नेम, रह दा नेम, रहम दा नेम मेरे जीवन दे विच आ। हाथ खड़े रखो, जेडे लोग अखां गड़ के देख रहे हैं अखां बंद रखो, अखां बंद रखो। मैं तुहानूं ब्लेस करना चाहुंदा प्रभु दे वचन दे द्वारा। आइस नूं बंद रखो, अज दा आनंद दा वचन आ, छुटकारा। जद पीटर नूं सैल विचों छुटकारा मिलिया, अज पिता उसे तरह तुहानूं छुटकारा दे नशियां तों, झगड़े तों, कर्जे तों। मेरे बच्चे नशे दे विच आ, मेरा पति नशे दे विच आ, मेरा पति भी विचार च आ। अज ओह तुहाडा एंजल से जगह ते पहुंचे मेरे परमेश्वर, अज ओह एंजल आए। जिस तरह पीटर नूं डुब के उन्हें जेल चो बाहर कढ़िया, अज पिता तुहाडे एंजल्स मेरे उपर भी हाथ मार के मैनूं उस बीमारी चो, दुख विचो, रीट दी हड्डी दी दर्द तो, माइग्रेन तो, कन्ना दे रोगा तो, बीपी दे रोग तो, शुगर दे रोग तो, हर एक प्रॉब्लम अज मेरे जीवन नूं छड्ड के जाए, हर एक प्रॉब्लम मेरे जीवन नूं छड्ड के जाए, हर एक प्रॉब्लम मेरे जीवन नूं छड्ड के जाए, हर प्रॉब्लम मेरे जीवन नूं छड्ड के जाए। दोबारा वापस ना आए, दोबारा वापस ना आए। मैं टेस्टिमनी दे नाल वापस आवां, मैं टेस्टिमनी दे नाल वापस आवां, मैं टेस्टिमनी दे नाल वापस आवां, मैं टेस्टिमनी दे नाल वापस आवां। परमेश्वर जो मैं घोषणा सुन रहा हूं, जो मैं घोषणा सुन रहा हूं, मैं रिसीव करता हूं। ये घोषणा मेरे वास्ते आ, ये घोषणा मेरे वास्ते आ कि मैं फल लेके आवां, मैं फल लेके आवां।